बिस्मिल्लाहिर्रहमानिर्रहीम। औखी कार फकीरी वाली चढ़ सूली ते बहना, दर दर दे टुकड़े पंगने ते बीबीए पैने कहण। ते जिहड़ी काश्तकारी जिमीदारी ये भी कोई कार एडी सौखी नहीं, बल्कि है ही नहीं सौखी। गर्मी सर्दी पानी लाना, सप्पां दियां सिरियां मिंधणियां, फसल तैयार करनी। ते फिर मैं कई बार देखदा हां जिहड़े हालां दे विच शादी हालां खाना खराब करदे लोग प्लेटां भरने, मैं सोचदा ਜ਼ਾਲਮੋ ਤੁਹਾਨੂੰ ਕੀ ਪਤਾ ਇੱਕ ਇੱਕ ਦਾਣਾ ਕਿਸ ਤਰ੍ਹਾਂ ਬਣਦਾ। ਜ਼ਮੀਨ ਤਿਆਰ ਕਰੀਦੀ ਆ, ਉਹਨੂੰ ਲੈਵਲ 'ਚ ਕਰੀਦਾ, ਉਹਨੂੰ ਖਾਦਾਂ ਪਾਈਦੀਆਂ, ਪਾਣੀ ਲਾਈਦਾ, 6 ਮਹੀਨੇ ਇਸ ਕਣਕ ਨੂੰ ਪਾਲੀਦਾ। ਤੇ ਹੁਣ ਜਦੋਂ ਟਾਈਮ ਆਇਆ ਕਟਾਈ ਵਾਸਤੇ ਲੇਬਰ ਨਹੀਂ ਲੱਭਦੀ। ਪਹਿਲੇ ਹੱਥ ਨਾਲ ਵੱਢਦੇ ਸੀ, ਫਲਿਆਂ ਦੀ ਗਹਾਈ ਹੁੰਦੀ ਸੀ, ਫਿਰ ਸਹੂਲਤ ਹੋ ਗਈ ਹੱਥ ਨਾਲ ਵੱਢਣਾ, ਫਲੇ ਟਰੈਕਟਰ ਤੇ ਹੋ ਗਏ। ਫਿਰ ਥਰੈਸ਼ਰ ਆ ਗਈ, ਥਰੈਸ਼ਰ ਦੇ ਨਾਲ ਟਰਾਲੀ ਲੱਗਦੀ ਸੀ, ਗਾਲਾ ਲੱਗਦਾ ਸੀ, ਫਿਰ ਥੱਲੇ ਖਲੋ ਕੇ ਦੱਥਾ ਲਾਣ ਲੱਗ ਪਏ। ਟਰੈਕਟਰਾਂ ਨਾਲ ਰੇਪਰ ਆ ਗਏ। ਹੁਣ ਲੇਬਰ ਦਾ ਵੀ ਮਸਲਾ, ਉਹ ਵੀ ਮਸਲੇ ਚਲੇ ਗਏ। ਹੁਣ ਆ ਗਈਆਂ ਕੰਬਾਈਨ ਹਾਰਵੈਸਟਰਾਂ, ਇਹਨਾਂ ਦੇ ਵੀ ਬਹੁਤ ਸਾਰੇ ਮਾਡਲ ਹੈ, ਤਾਂ ਕੋਈ ਪੁਰਾਣਾ ਮਾਡਲ ਹੈ। ਅੱਜ ਕੱਲ੍ਹ ਸੀਜ਼ਨ ਹੈ, ਲੱਖਾਂਪਤੀ ਕਾਸ਼ਤਕਾਰ ਹੁੰਦਾ ਹੈ, ਲੇਕਿਨ बेचारा मजबूर होंदा है, तड़ले मिन्नतां दे नाल इन्हां मशीन वालियां दे मगर फिरदा है, लभदे नहीं। ये कटर दे नाल कटदी जांदी है जी। आ पिछले पासों जिहड़ा इहदा ना जी हे तूड़ी भूसा ये निकलदा जांदा, दाणे इहदे ड्रम दे विच पैंदे जांदे आ। ਇਹ ਜਿਸ ਵੇਲੇ ਭਰ ਜਾਏਗੀ ਫਿਰ ਇਹਨੂੰ ਅਨਲੋਡ ਕਰ ਲੈਣਾ ਜੀ। ਅਸਲ ਦੇ ਵਿੱਚ ਤੇ ਸ਼ਾਇਦ ਕੋਈ ਜ਼ਿਆਦਾ ਇਨਫੋਰਮੇਸ਼ਨ ਵਾਲੀ ਵੀਡੀਓ ਤਾਂ ਨਹੀਂ, ਲੇਕਿਨ ਸਾਡੇ ਐਸੇ ਲੋਕ, ਐਸੇ ਬੱਚੇ ਜਿਹੜੇ ਸ਼ਹਿਰਾਂ 'ਚ ਜੰਮਦੇ, ਸ਼ਹਿਰਾਂ 'ਚ ਪਲਦੇ, ਉਹਨਾਂ ਨੂੰ ਪਤਾ ਹੀ ਨਹੀਂ ਕਣਕ ਕਿਸ ਤਰ੍ਹਾਂ ਹੁੰਦੀ ਤੇ ਕਿਸ ਤਰ੍ਹਾਂ ਉਹਦੇ 'ਤੇ ਮਰਾਹਲ ਹੈ ਵੱਢਣ ਦੇ, ਕੱਟਣ ਦੇ। ਉਹਨਾਂ ਵਾਸਤੇ ਵੀਡੀਓ ਬਣਾਉਣ ਲੱਗਾ ਮੈਂ। ਵੀਡੀਓ ਦੇ ਵਿੱਚ ਹੀ ਮੈਂ ਦੱਸ ਦਿਆਂ ਆਹ ਐਡੀ ਸਾਰੀ ਹੋਲ ਹੈ ਜੀ, ਇਹ ਸੇਜ ਇਹਨੂੰ ਕਹਿੰਦੇ ਆ। ਇਹ ਸੇਧ ਹੀ ਹੈ ਜੀ, ਇਹ ਬਹੁਤ ਨੁਕਸਾਨ ਕਰਦੀ ਕਾਸ਼ਤਕਾਰ ਦਾ। ਹੁਣ ਤਾਂ ਜੀ ਮਸ਼ੀਨਰੀ ਦੌਰ ਆ ਗਿਆ, ਬਹੁਤ ਤੇਜ਼ ਦੌਰ ਆ ਗਿਆ। ਵਰਨਾ ਡਿੱਗੀ ਕਣਕ ਆ, ਇਹਨਾਂ ਨੂੰ ਕੱਟਣ ਲਈ ਦਿਹਾੜੀਆਂ ਲੱਗਦੀਆਂ। ਬੜਾ ਲੰਮਾ ਪ੍ਰੋਸੈਸ ਹੁੰਦਾ ਸੀ ਕਣਕ ਦੀ ਫਸਲ ਨੂੰ। ਇਸ ਵਾਸਤੇ ਹਾੜੀ ਕਿਹਾ ਜਾਂਦਾ ਸੀ। ਵਿਸਾਖ ਦੇ ਵਿੱਚ ਇਹ ਸ਼ੁਰੂ ਹੁੰਦੀ ਸੀ ਕਟਾਈ, ਜੇਠ ਤੇ ਫਿਰ ਹਾੜ, ਤਕਰੀਬਨ 2 ਮਹੀਨੇ 2.5 ਮਹੀਨੇ ਲੱਗ ਜਾਂਦੇ ਸੀ ਇਹਨੂੰ ਸੰਭਾਲਦਿਆਂ। ਹੁਣ ਤੇ ਸੀਜ਼ਨ ਜੀ ਹਫ਼ਤਾ 10 ਦਿਨ ਦੇ ਵਿੱਚ ਐਨ ਪੈਲੀਆਂ ਵਿਹਲੀਆਂ ਹੋ ਜਾਂਦੀਆਂ। ਲਓ ਜੀ, ਇਹ ਕਟਾਈ ਹੋ ਗਈ। ਹੁਣ ਜਿਹੜਾ ਦਾਣਾ ਟਰਾਲੀ ਦੇ ਵਿੱਚ ਮੁੰਤਕਲ ਹੋ ਰਿਹਾ। इस दफ़ा मौसम बहुत ख़राब रहे, रस्ट की बीमारी आई है बड़ी ज़बरदस्त। आखिर ते तेला भी आया।
ਰਸਟ ਸੀ, ਪੱਤੇ ਪੀਲੇ ਹੋ ਗਏ, ਤੇਲੇ ਦੇ ਨਾਲ ਵੀ ਨੁਕਸਾਨ ਹੋਇਆ। ਬਾਰਿਸ਼ਾਂ ਹੋਈਆਂ, 30 ਏਕੜ ਜਿਹੜੀ ਨਾ ਪੈਦਾਵਾਰ ਇਸ ਦਫਾ ਬਹੁਤ ਘੱਟ ਆ ਰਹੀ ਹੈ। ਜਿਨ੍ਹਾਂ ਦੀ 50-55 ਮਣ ਐਵਰੇਜ ਸੀ, ਉਹਨਾਂ ਦੀ 30-35 ਮਣ, 50% ਜਿਹੜਾ ਨਾ ਜੀ ਇਸ ਦਫਾ ਪੈਦਾਵਾਰ ਘੱਟ ਹੈ। ਮਸ਼ੀਨਾਂ ਦੀਆਂ ਬਹੁਤ ਕਿਸਮਾਂ ਆ ਗਈਆਂ ਜੀ। ਇਹ ਤਾਂ ਕੋਈ ਪੁਰਾਣਾ ਮਾਡਲ ਆ, ਨਵੇਂ ਤੋਂ ਨਵੇਂ ਮਾਡਲ ਆ ਗਏ। ਜਿੰਨਾ ਹੀ ਨਵਾਂ ਮਾਡਲ ਆ ਉਹਨੇ ਉਨੇ ਹੀ ਪੈਸੇ ਖਰਚੇ, ਉਨੇ ਹੀ ਉਹਦੇ ਨਖਰੇ ਜ਼ਿਆਦਾ। ਸੀਜ਼ਨ ਦੇ ਵਿੱਚ ਆ ਕੇ ਇਹ ਜਿਹੜੇ ਮਸ਼ੀਨਾਂ ਵਾਲੇ ਆ, ਇਹਨਾਂ ਦੀ ਵੀ ਮਜਬੂਰੀ ਹੁੰਦੀ ਹੋਏਗੀ, ਲੇਕਿਨ ਕਾਸ਼ਤਕਾਰ ਜਿਹੜਾ ਨਾ ਮਗਰ ਫਿਰਦਾ ਵਿਚਾਰਾ। ਪਹਿਲੇ ਜਲੀਲ ਖੁਆਰ ਹੁੰਦਾ, ਮਿੰਨੀ ਮਿਹਨਤ ਦੇ ਨਾਲ ਗੱਲਾਂ ਗਾਉਂਦਾ। ਇਹਦੇ ਤੋਂ ਬਾਅਦ ਅਗਲਾ ਮਰਹਲਾ ਇਹਨੂੰ ਵੇਚਣ ਦਾ। ਆੜਤੀਆ ਤੇ ਉਹ ਲੁੱਟਦਾ। ਗੌਰਮੈਂਟ ਦੀ ਸਤ੍ਹਾ ਤੇ ਵੀ ਕੋਈ ਏਡੀ ਖਾਸ ਸਹੂਲਤ ਨਹੀਂ। ਇਸ ਦਫਾ ਪਿਛਲੇ ਸਾਲਾਂ ਦੀ ਨਿਸਬਤ ਤਾਂ ਬਹੁਤ ਅੱਛਾ ਵੈਸੇ ਸਿਸਟਮ ਆ ਗੱਲਾਂ ਖਰੀਦਣ ਦਾ। ਲੋ ਜਨਾਬ, ਇਹ ਹੈਗੀ ਚਾਪਰ ਮਸ਼ੀਨ ਤੂੜੀ ਬਣਾਉਣ ਵਾਲੀ। ਇਹਦੇ ਨਾਲ ਅੱਗੇ ਟਰੈਕਟਰ ਲੱਗਾ ਹੈ। ਇਹ ਮਸ਼ੀਨ ਇਹਦੇ ਪਾਈਪ ਸ਼ੈਪ ਫਿੱਟ ਕਰਨ ਲੱਗੇ ਆ। ਇਹ ਪਿੱਛੇ ਟਰਾਲੀ ਹੈ ਜਿਹਦੇ ਤੂੜੀ ਜਾਣੀ ਹੈ। दूसरी साइड से चले गया ये क्लिप। ਨਾਲ ਹੀ ਮਸ਼ੀਨ ਦੇ ਵਿੱਚ ਇਹਨਾਂ ਨੇ ਕਿੱਟ ਰੱਖੀ ਆ ਹਜ਼ਾਰਾਂ ਵਾਲੀ, ਵਿੱਚ ਹੀ ਬਿਲਟ ਇਨ। ਜਨਾਬ, ਇਹ ਟੂਟੀ ਕੱਸੀ ਗਈ ਹੈ, ਇਹਦੇ ਨਾਲ ਇਹ ਪਾਈਪ ਜਿਹੜਾ ਨਾ ਇਹ ਪਰੇ ਨਹੀਂ ਕੱਢੇਗਾ। ਇਹ ਸ਼ਾਫਟ ਚੜਾਤੀ ਜੀ। ਬਿਸਮਿल्लाहिर्रहमानिर्रहीम। ਜਿਹੜਾ ਇਹ ਰੂਲ ਵੇਸਟੇਜ ਛੱਡਿਆ ਨਾ ਜੀ ਕੰਬਾਈਨ ਮਸ਼ੀਨ ਨੇ, ਦਾਣੇ ਕੱਢ ਕੇ ਲੈ ਗਈ। ਇਹਨੂੰ ਇਕੱਠਾ ਕਰੇਗੀ, ਇਕੱਠਾ ਕਰਕੇ ਪਿੱਛੇ ਟਰਾਲੀ 'ਚ ਪਾਏਗੀ। ਇਹ ਤੂੜੀ ਜਾਂ ਭੂਸਾ ਬਣ ਜਾਏਗਾ ਜੀ। ਇਹ ਮਵੈਸ਼ੀਆਂ ਦੇ, ਢੋਰ ਡੰਗਰਾਂ ਦੇ ਖੁਰਾਕ ਦੇ ਕੰਮ ਆਏਗਾ। ਅੱਲਾਹ ਤਾਲਾ ਨੇ ਕੋਈ ਵੀ ਚੀਜ਼ ਜਿਹੜੀ ਆ ਬੇਕਾਰ ਪੈਦਾ ਨਹੀਂ ਕੀਤੀ। ਪਹਿਲੇ ਹੱਥਾਂ ਨਾਲ ਵੱਢਦੇ ਸੀ, ਫਲਿਆਂ ਨਾਲ ਗਾਂਹਦੇ ਸੀ, ਤਰੰਗਲੀਆਂ ਨਾਲ ਅਡਾਉਂਦੇ ਸੀ, ਫਿਰ ਥ੍ਰੈਸ਼ਰ ਆ ਗਏ। ਹੁਣ ਇਸ ਵੇਲੇ ਜਿਹੜੀ ਹੈ ਨਾ ਜੀ ਜਦੀਦ ਉਹ ਇਹੀ ਹੈ ਜੀ। ਇਹਦੇ ਤੋਂ ਆਲਾ ਵੀ ਮਸ਼ੀਨ ਆ ਗਈ ਆ ਜਿਹੜੀ ਤੂੜੀ ਵੀ ਨਾਲ ਬਣਾਉਂਦੀ ਰਹਿੰਦੀ ਆ ਔਰ ਦਾਣੇ ਵੀ ਕੱਢਦੀ ਹੈ, ਲੇਕਿਨ ਇਸ ਇਲਾਕੇ 'ਚ ਨਹੀਂ ਹਜੇ ਆਈ।
ਟਰਾਲੀ ਹੋ ਗਈ ਫਿਲ। ਇਹਨੂੰ ਹੁਣ ਕਰਨ ਲੱਗੇ ਅਨਲੋਡ ਕਰਨ ਤੋਂ ਪਹਿਲੇ ਉਹ ਪਾਈਪ ਵਗੈਰਾ ਜਿਹੜੇ ਆ ਪਹਿਲਾਂ ਉਤਾਰਨਾ ਪੈਂਦਾ ਤਾਂ ਕਿ ਟੁੱਟ ਨਾ ਜਾਏ। ਇਹਨੂੰ ਕਹਿੰਦੇ ਅਟਕਲ ਪੱਚੂ। ਲੋ ਜੀ, ਇਹ ਤੂੜੀ ਬਣ ਗਈ। ਇਹ ਤੂੜੀ ਆਊਗੀ ਮਵੇਸ਼ੀਆਂ ਦੇ ਕੰਮ, ਡੰਗਰਾਂ ਦੀ ਖੁਰਾਕ, ਔਰ ਇਹਦਾ ਦਾਣਾ ਬੰਦਿਆਂ ਦੀ ਖੁਰਾਕ। ਟਰਾਲੀ ਖਾਲੀ ਹੋ ਗਈ, ਹੁਣ ਨੈਕਸਟ ਭਰੇਗੀ। ਜੋ ਸਾਹਮਣੇ ਨਜ਼ਰ ਆ ਰਿਹਾ ਦੂਸਰਾ ਟਰੈਕਟਰ ਜਿਹੜਾ ਉਹ ਚੱਲ ਰਿਹਾ ਹੈ। ਲੋ ਜੀ, ਇਹ ਹੋ ਰਹੀ ਹੈ ਕਣਕ ਦੀ ਵਾਢੀ। ਜਿਸ ਤਰ੍ਹਾਂ ਮੈਂ ਪਹਿਲੇ ਜ਼ਿਕਰ ਕੀਤਾ ਸੀ, ਕਣਕ ਦੀ ਵਾਢੀ ਦੇ ਬਹੁਤ ਸਾਰੇ ਤਰੀਕੇ ਆ। ਇੱਕ ਸਭ ਤੋਂ ਪਹਿਲਾ ਕਦੀਮੀ ਜਿਹੜਾ ਬਾਬੇ ਆਦਮ ਤੋਂ ਤੁਰਿਆ ਆ ਉਹ ਹੈ ਜਾਂ ਹੱਥ ਦੇ ਨਾਲ ਫਸਲ ਨੂੰ ਵੱਢਣਾ, ਔਰ ਇਹਦੇ ਨਾਲ ਦਾ ਕੰਮ ਕੋਈ ਨਹੀਂ। ਇਹ ਦੇਖੋ, ਇਹ ਨਜ਼ਰ ਆ ਰਹੀ ਥੱਲੇ ਜਿੱਥੇ ਜ਼ਮੀਨ ਬਿਲਕੁਲ ਸਾਫ਼ ਸੁਥਰੀ। ਇਹ ਕਣਕ ਦੀ ਜਿਹੜੀ ਵਾਢੀ ਆ ਹੱਥ ਨਾਲ, ਇਹਦੇ ਨਾਲ ਕੋਈ ਚੀਜ਼ ਜ਼ਾਇਆ ਨਹੀਂ ਹੁੰਦੀ। ਤੂੜੀ ਜ਼ਿਆਦਾ ਨਿਕਲਦੀ ਆ, ਦਾਣੇ ਵੀ ਮਹਿਫੂਜ਼ ਹੁੰਦੇ ਆ। ਮਸ਼ੀਨਰੀ ਆ ਤੇ ਗਈ ਆ, ਲੇਕਿਨ ਮਸ਼ੀਨਾਂ ਜਿਹੜੀਆਂ ਨਾ ਦਾਣਾ ਬਹੁਤ ਜ਼ਾਇਆ ਕਰਦੀਆਂ, ਤੂੜੀ ਬਹੁਤ ਜ਼ਾਇਆ ਹੋ ਜਾਂਦੀ ਹੈ। ਲੇਕਿਨ ਇਹ ਥੋੜ੍ਹਾ ਜਿਹਾ ਪ੍ਰੋਸੈਸ ਲੰਮਾ ਹੈ। ਇਹ ਹੁਣ ਇਹਨਾਂ ਨੇ ਹੱਥ ਨਾਲ ਵੱਢੀ ਹੈ। ਇਹ ਦੇਖੋ, ਇਹ ਢੇਰੀਆਂ ਲਾ ਰਹੇ। ਇਹਦੇ ਤੋਂ ਬਾਅਦ ਫਿਰ ਸ਼ਾਮ ਨੂੰ ਜਾਂ ਕੱਲ੍ਹ ਇਹਨਾਂ ਦੀਆਂ ਭਰੀਆਂ ਬੰਨਣੀਆਂ। ਉਹ ਸਾਹਮਣੇ ਨਾਲ ਹੀ ਜਿਹੜੀਆਂ ਕੱਲ੍ਹ ਦੀਆਂ ਵੱਜੀਆਂ ਉਹ ਭਰੀਆਂ ਨਜ਼ਰ ਆ ਰਹੀਆਂ। ਭਰੀਆਂ ਤੋਂ ਬਾਅਦ ਫਿਰ ਇਹਨਾਂ ਨੂੰ ਇਕੱਠੀਆਂ ਕਰਨਾ, ਉਹਨੂੰ ਕਹਿੰਦੇ ਖਲੀ ਲਾਣਾ। ਹੁਣ ਖਲੀ ਦਾ ਰਿਵਾਜ ਮੁੱਕ ਗਿਆ, ਹੁਣ ਨਾਲੋਂ ਨਾਲ ਹੀ ਲਈ ਜਾਂਦੇ ਆ ਅਤੇ ਥਰੈਸ਼ਰ ਦੇ ਨਾਲ ਥਰੈਸ਼ ਕਰਦੇ ਆ। ਉਹ ਤੂੜੀ ਅਲੱਗਾ ਕਰ ਦਿੰਦੀ ਆ, ਕਣਕ ਅਲੱਗਾ ਕਰ ਦਿੰਦੀ ਆ। ਇਹ ਕਣਕ ਦਾ ਜਿਹੜਾ ਪ੍ਰੋਸੈਸ ਹੈ ਜੀ, ਏਡਾ ਸੌਖਾ ਨਹੀਂ। 6 ਮਹੀਨੇ ਦੀ ਫਸਲ ਆ। ਸਭ ਤੋਂ ਪਹਿਲੇ ਜ਼ਮੀਨ ਤਿਆਰ ਕਰਨੀ ਪੈਂਦੀ, ਬਾਹਣੀ ਪੈਂਦੀ, ਹੰਵਾਰ ਕਰਨੀ ਪੈਂਦੀ, ਉਹਦੇ 'ਚ ਢੇਰ ਮੱਲੜ ਪਾਉਣਾ ਪੈਂਦਾ, ਖਾਦਾਂ ਪਾਉਣੀਆਂ ਪੈਂਦੀਆਂ, ਬੀਜ ਰਲਾਉਣਾ ਪੈਂਦਾ, ਪਾਣੀ ਲਾਣੇ ਪੈਂਦੇ। ਸਿਆਲਾਂ ਦੇ ਵਿੱਚ ਸੱਪਾਂ ਦੀਆਂ ਸਿਰੀਆਂ, ਗਰਮੀਆਂ ਹੋਣ ਜਾਂ ਸਰਦੀਆਂ ਹੋਣ, ਉਹਨਾਂ ਦੇ ਉੱਤੋਂ ਰਾਤ ਹੋਵੇ ਦਿਨ ਹੋਵੇ, ਆਪਣੀ ਬਾਰੀ 'ਤੇ ਜ਼ਿਮੀਂਦਾਰ ਪਾਣੀ ਲਾਉਂਦਾ। ਉਹਦੇ ਤੋਂ ਬਾਅਦ ਇਹ ਪੱਕਦੀ ਹੈ, ਫਿਰ ਇਹਨੂੰ ਵੱਢਦਾ ਆ ਅਤੇ ਫਿਰ ਗਾਂਹਦਾ ਆ। ਫਿਰ ਇਹਦੀ ਮਰਹਲਾ ਆ ਜਾਂਦਾ ਜੀ ਮੰਡੀ ਦਾ। ਮੰਡੀ ਵਿੱਚ ਆੜ੍ਹਤੀ ਜਿਹੜਾ ਆ ਉਹ ਪੈਸੇ ਨਹੀਂ ਦਿੰਦਾ। ਗੌਰਮੈਂਟ ਜਿਹੜੀ ਆ, ਐਤਕੀ ਵੈਸੇ ਗੌਰਮੈਂਟ ਨੇ 2019 ਦੇ ਵਿੱਚ ਪਿਛਲੇ ਸਾਲਾਂ ਦੀ ਨਿਸਬਤ ਕਾਫੀ ਅੱਛਾ ਕੰਮ ਕੀਤਾ ਆ। ਮੋਬਾਈਲ 'ਤੇ ਮੈਸੇਜ ਆ ਰਹੇ ਆ, ਲੇਕਿਨ ਹਜੇ ਵੀ ਗੁੰਜਾਇਸ਼ ਦੀ ਬਹੁਤ ਜ਼ਰੂਰਤ ਹੈ ਜੀ। ਔਰ ਮੈਂ ਕਹਾਂਗਾ ਜਿਹੜੇ ਲੋਕ ਖੁਰਾਕ ਨੂੰ, ਰਿਜ਼ਕ ਨੂੰ ਜ਼ਾਇਆ ਕਰਦੇ, ਜ਼ਾਇਆ ਨਾ ਕਰੋ। ਇਹ ਬਹੁਤ ਔਖਾ ਬਣਦਾ ਹੈ। ਔਰ ਕੁਦਰਤ ਖੁਦਾ ਦੀ ਦੇਖੋ, ਸਿੱਟਿਆਂ ਦੇ ਵਿੱਚ ਇਹ ਸਿੱਟੇ ਨਜ਼ਰ ਆ ਰਹੇ ਆ। ਇਹਦੇ ਵਿੱਚ ਕਿਸ ਤਰ੍ਹਾਂ ਮਹਿਫੂਜ਼ ਕੀਤਾ ਹੈ ਅੱਲਾਹ ਤਾਲਾ ਨੇ ਦਾਣੇ ਨੂੰ। ਇਹ ਜੀ ਦਾਣਾ ਨਿਕਲਦਾ। ਇਸੇ ਤਰ੍ਹਾਂ ਹੀ ਚੌਲ ਦਾ ਹੁੰਦਾ। ਇਹ ਜੀ ਸਾਡੇ ਭਾਈ ਲਿਆਕਤ ਆ ਜੀ, ਮਾਸ਼ਾਅੱਲਾ, ਅੱਲਾਹ ਤਾਲਾ ਇਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ। ਹੱਥ ਨਾਲ ਕੰਮ ਕਰਦੇ ਆ। ਜਦੋਂ ਲੋਕ ਹੱਥ ਨਾਲ ਕੰਮ ਕਰਦੇ ਸੀ ਉਦੋਂ ਤੰਦਰੁਸਤ ਰਹਿੰਦੇ ਸੀ। ਜਦੋਂ ਹੱਥ ਨਾਲ ਕੰਮ ਕਰਨਾ ਛੱਡ ਗਏ ਤੇ ਫਿਰ ਡਾਕਟਰਾਂ ਨੂੰ ਜ਼ਿਆਦਾ ਦਿੰਦੇ ਆ ਤੇ ਆਪਣੇ ਅਤੇ ਘੱਟ ਖਰਚ ਕਰਦੇ ਆ। ਭਾ ਤੁਹਾਡੀ ਕਿੰਨੀ ਉਮਰ ਹੋ ਗਈ ਹੋਣੀ? ਉਮਰ ਬਾਈ ਮੇਰੀ ਹੋਣੀ 60 ਸਾਲ। ਹਾਂਜੀ ਭਾ ਦੀ ਮਾਸ਼ਾਅੱਲਾ ਜੀ 60 ਦੀ 60 ਸਾਲ ਹੈ ਉਮਰ। ਔਰ ਅਲਹਮਦੁਲਿਲਾ ਇਹ ਜਿਹੜਾ ਹੱਥ ਨਾਲ ਆਪਣਾ ਕੰਮ ਕਰਦੇ ਜੀ, ਉਸ ਵਜ੍ਹਾ ਤੋਂ ਤੁਰੇ ਫਿਰਦੇ। ਇੱਥੇ ਤਾਂ 60 ਸਾਲਾਂ ਵਾਲੇ ਜਿਹੜੇ ਆ ਉਹਨਾਂ ਦੇ ਉੱਤੇ ਵੱਡੇ ਵੱਡੇ ਢੇਰ ਬਣ ਗਏ। ਹੁਣ ਬਹੁਤ ਸਾਰਿਆਂ ਨਾਲ ਜਿਹੜੇ ਕੰਮ ਨਹੀਂ ਕਰਦੇ। ਮੁਸ਼ੱਕਤ ਕਰਨਾ ਬਹੁਤ ਜ਼ਰੂਰੀ ਹੈ।
ਇਸ ਤਰ੍ਹਾਂ ਹੱਥ ਨਾਲ ਕਰਨ ਦਾ ਫਾਇਦਾ ਇਹ ਹੁੰਦਾ ਕਿ ਕੱਲਾ ਕੱਲਾ ਤੀਲਾ ਜਿਹੜਾ ਨਾ ਉਹ ਮਹਿਫੂਜ਼ ਹੋ ਜਾਂਦਾ। ਦੋ ਆਏ ਟ੍ਰੇਨ ਕਰਕੇ ਵੇਖੀਏ ਸੀ ਜੀ ਜੀ, ਤੁਸੀਂ ਲੈ ਲਿਓ ਸ਼ਾਮ ਨੂੰ, ਕੱਲ ਨੂੰ ਉਹਨਾਂ ਨਾਲ ਵੱਢ ਕੇ ਦੇਖੋ। ਅੱਜ ਵੇਖੀਏ ਨਜ਼ਾਰਾ ਜਾਂ ਆ ਜਾਏ, ਤੁਸੀਂ ਵੀ ਆ ਜਾਏ, ਇਹਨਾਂ ਦੇ ਚੱਕਰ ਇਹਨਾਂ ਕੋਲ। ਠੀਕ ਹੋ ਗਿਆ। ਹਾਂਜੀ ਅੱਛਾ, ਅੱਗੇ ਰਿਵਾਜ ਹੁੰਦਾ ਸੀ ਜਿਸ ਵੇਲੇ ਭਰੀਆਂ ਚੁੱਕਣੀਆਂ ਨਾ, ਹਾਂਜੀ ਬੀਬੀਆਂ ਬੱਚੇ ਵਿੱਚੋਂ ਸਿੱਟੇ ਚੁੱਕਦੇ ਹੁੰਦੇ ਸੀ, ਹਾਂਜੀ ਬਿਲਕੁਲ। ਕੋਈ ਦਾਣਾ ਜ਼ਾਇਆ ਨਹੀਂ ਸੀ ਜਾਂਦਾ। ਹੁਣ ਤੇ ਦਾਣਾ ਜ਼ਾਇਆ ਬਹੁਤ ਕਰਦਾ ਮੁਲਕ, ਪੈਦਾਵਾਰ ਵੱਧ ਗਈ ਆ, ਆਬਾਦੀ ਵੀ ਵੱਧ ਗਈ ਆ, ਲੇਕਿਨ ਰਿਜ਼ਕ ਦੀ ਫਰਾਵਾਨੀ ਦੇ ਨਾਲ ਨਾ, ਹਾਂਜੀ ਇਹ ਜਨਾਬ ਭਰੀਆਂ ਵਜੀਆਂ, ਇਹਨਾਂ ਨੂੰ ਭਰੀਆਂ ਕਹਿੰਦੇ। ਤੇ ਇਹ ਜਿਹੜੀ ਖੁੱਲੀ ਪਈ ਹੈ ਇਹਨੂੰ ਕਹਿੰਦੇ 70 ਰੁਪਇਆ। ਇਹ 70 ਹੈ। ਇਹ ਹੈਗੀਆਂ ਭਰੀਆਂ ਜਾਂ ਪੂਲੀਆਂ। ਤੇ ਇਹ ਕਣਕ ਖੜੀ ਹੈ। ਬੜਾ ਔਖਾ ਕੰਮ ਹੈ, ਕੋਈ ਏਡਾ ਸੌਖਾ ਕੰਮ ਨਹੀਂ। ਪਹਿਲੇ ਘੁਮਾਰ ਆਉਂਦੇ ਹੁੰਦੇ ਸੀ, ਉਹ ਪਾਣੀ ਲਿਆਉਂਦੇ ਘੜੇ ਕੱਚੀ ਮਿੱਟੀ ਦੇ, ਹੁਣੇ ਠੰਡੇ ਪਾਣੀ ਉਹਨਾਂ 'ਚ ਭਰ ਕੇ ਰੱਖ ਲੈਣਾ ਕਾਸ਼ਤਕਾਰ ਨੇ, ਉਹਨਾਂ ਨੂੰ ਵੀ ਕੋਈ ਪੂਲੀ ਦੇ ਦੇਣੀ। ਬੜਾ ਅੱਛਾ ਸਿਸਟਮ ਸੀ। ਹੁਣ ਹਰ ਚੀਜ਼ ਕਮਰਸ਼ਲਾਈਜ਼ ਹੋ ਗਈ ਆ। ਉਹ ਕਮਰਸ਼ਲ ਹੋਣ ਨਾਲ ਇਹ ਹੋਇਆ, ਦੇਖੋ ਇਹਨਾਂ ਨੇ ਸਟੀਲ ਦੇ ਬਰਤਨ ਰੱਖਿਆ ਆ, ਆਪਣੇ ਵੱਲੋਂ ਇਹਨਾਂ ਨੇ ਇਸ ਪੂਲੀ ਦੇ ਛਾਵੇਂ ਰੱਖਿਆ, ਉਹਨੂੰ ਧੁੱਪ ਆ ਗਈ ਆ। ਹੁਣ ਉਹਨਾਂ ਨੂੰ ਖਿਆਲ ਨਹੀਂ, ਉਹਨਾਂ ਨੂੰ ਖਿਆਲ ਆਪਣੇ ਕੰਮ 'ਤੇ ਆ। ਪਾਕਿਸਤਾਨ ਦੇ ਵਿੱਚ, ਦੁਨੀਆ ਦਾ ਤਾਂ ਮੈਨੂੰ ਨਹੀਂ ਪਤਾ, ਸਾਡੇ ਪੰਜਾਬ ਦੇ ਵਿੱਚ ਕਾਸ਼ਤਕਾਰ ਦੀ ਜ਼ਿੰਦਗੀ ਬੜੀ ਕਠਿਨ ਔਰ ਇਹਨੂੰ ਸਹੂਲਤਾਂ ਨਾ ਹੋਣ ਦੇ ਬਰਾਬਰ ਲੱਗੀ ਆ। ਉਹ ਭਾਈ ਜਿਹੜਾ ਗਾਲੇ ਵਾਲੇ ਨੂੰ ਭਰੀਆਂ ਫੜਾਉਂਦਾ, ਇਹ ਜਿਹੜੀਆਂ ਇਕੱਠੀਆਂ ਹੋਈਆਂ ਇਹਨਾਂ ਜੀ ਭਰੀਆਂ, ਇਹਨਾਂ ਨੂੰ ਕਹਿੰਦੇ ਖਲੀ ਲਾਣਾ। ਖਲੀਆਂ ਪਹਿਲੇ ਫਲਿਆਂ ਦੇ ਦੌਰ 'ਚ ਹੁੰਦੀਆਂ ਸੀ ਵੱਡੀਆਂ ਵੱਡੀਆਂ, ਹੁਣ ਤੇ ਨਾਲ ਨਾਲ ਹੀ ਦਿੰਦੇ ਜਾਂਦੇ। ਟਰੈਕਟਰ ਦੇ ਪਿੱਛੇ ਮਸ਼ੀਨ। ਫਟਾਫਟ ਕਰਸ਼ ਕਰੀ ਜਾਂਦੇ ਕੱਟ ਕੇ। ਇਹ ਦਾਣਾ ਨਿਕਲ ਰਿਹਾ, ਆਹ ਗੁੱਡੀ ਜਿਹੜੀ ਹੈ ਦਾਣੇ ਤੋਂ ਭਰੀ ਹੈ। ਢੇਰ ਲੱਗਦਾ ਇਹਨੂੰ ਕਹਿੰਦੇ ਬੋਲ ਲੱਗਣਾ, ਕਹਿੰਦੀ ਬੋਲ ਕਹਿੰਦੇ ਦਾਣਿਆਂ ਦੇ ਢੇਰ ਨੂੰ। ਇਹ ਤੂੜੀ ਨਿਕਲ ਰਹੀ ਹੈ।
ਇਕੱਠੀ ਹੋ ਜਾਏਗੀ, ਇਹਨੂੰ ਫਿਰ ਲਿਪ ਲੈਣਗੇ, ਸਾਰਾ ਸਾਲ ਜਾਨਵਰਾਂ ਨੇ ਖਾਣੀ ਹੈ। ਅੱਛਾ, ਜਿਹੜੀ ਤੂੜੀ ਇਹ ਹੈ ਨਾ, ਤੋਂ ਜਿਹੜੀ ਚਾਪਰ ਦੀ ਕੰਬਾਈਨ ਤੋਂ ਬਾਅਦ ਬਣਾਉਂਦੇ, ਉਹਦੇ ਨਾਲ ਇਹ ਬਿਹਤਰੀਨ ਹੈ, ਕਿਉਂਕਿ ਜਿਸ ਵੇਲੇ ਪੱਖੇ ਦੀ ਪ੍ਰੈਸ਼ਰ ਨਾਲ ਉੱਡਦੀ ਆ ਤੇ ਜੋ ਮਿੱਟੀ ਘੱਟਾ ਬਰੀਕ ਤੂੜੀ ਹੁੰਦੀ ਸਭ ਉੱਡ ਜਾਂਦੀ ਆ, ਖਰੀ ਖਰੀ ਰਹਿ ਜਾਂਦੀ ਆ। ਇਹਨੂੰ ਬਿਹਤਰ ਗਿਣਿਆ ਜਾਂਦਾ, ਲੇਕਿਨ ਮਜਬੂਰੀਆਂ ਆ, ਇਸ ਵਾਸਤੇ ਵਾਢਾ ਲੱਭਦਾ ਕੋਈ ਨਹੀਂ, ਦੂਸਰਾ ਕੰਮ ਨਿਬੜ ਜਾਂਦਾ। ਅੱਜ ਕੱਲ੍ਹ ਕੰਬਾਈਨ ਹਾਰਵੈਸਟਰ ਦਾ ਜ਼ੋਰ ਜ਼ਿਆਦਾ ਹੈ। ਇਹ ਬੰਨ ਬੰਨ੍ਹਦੇ ਨਾ ਜੀ, ਭਰੀਆਂ ਜਾਂ ਪੂਲੀਆਂ ਜਿਹਦੇ ਨਾਲ ਉਹ ਪਰਾਲੀ ਦਾ ਹੁੰਦਾ, ਉਹਨੂੰ ਕਹਿੰਦੇ ਖੱਬੜ ਛੁੱਬੜ, ਜਾਂ ਹੋਰ ਵੀ ਨਾਂ ਹੋਣਗੇ, ਮੈਂ ਉਹ ਵੀ ਦਿਖਾ ਲਦਾ ਜੀ। ਇਹ ਲਾ ਕੇ ਤੇ ਇੱਥੇ ਰੱਖੀ ਜਾਣੀ। ਇਹ ਜਿਨ੍ਹਾਂ ਨਾਲ ਪੂਲੀਆਂ ਖੋੜਦੇ ਪਰਾਲੀ ਦੇ ਬਣੇ ਸੀ, ਚੌਲਾਂ ਦੇ ਹੇ ਦੇ, ਇਹਨਾਂ ਨੂੰ ਖੱਬੜ ਕਹਿੰਦੇ ਆ। ਔਰ ਜ਼ਿੰਦਗੀ ਦਾ ਹਿਸਾਬ ਲਾ ਲਓ, ਥੋੜ੍ਹੀ ਜਿਹੀ ਛਾਂ ਦੇ ਥੱਲੇ ਜ਼ਿਮੀਂਦਾਰ ਬੈਠੇ ਸਾਹ ਲੈਣ ਲਈ ਹੁੱਕਾ ਵੀ ਪੀਣ ਡਏ। ਲਓ ਜਨਾਬ, ਧੜ ਬਣ ਗਈ, ਉਹਦੇ ਦੁਆਲੇ ਲਾਏ ਟਰੈਕਟਰ ਨਾਲ ਫੇਰੇ, ਉਹਨਾਂ 'ਚ ਸਿੱਟਿਆ ਪਾਣੀ ਪਾ ਕੇ ਤੇ ਉਹਦਾ ਬਣਾਇਆ ਗਾਰਾ ਹਜੇ ਬਣਾਉਣਾ। ਉਹਦੇ ਤੋਂ ਪਹਿਲੇ ਗਾਰਾ ਯਕਦਮ ਸਿੱਟ ਦਿੱਤਾ ਜਾਵੇ ਨਾ ਤੇ ਉਹ ਬਹਿ ਜਾਂਦੀ ਆ ਤੂੜੀ ਤੇ ਡਿੱਗ ਪੈਂਦਾ। ਠੱਪ ਦੇਣੀ ਪੈਂਦੀ ਆ ਗਦਲੇ ਪਾਣੀ ਦੀ। ਇਹ ਸ਼ਹਜ਼ਾਦ ਸਾਹਿਬ ਇਹਨੂੰ ਦੇਣ ਡਏ ਠੱਪ। ਇਹ ਪਾਣੀ ਆਠਰ ਜਾਏਗਾ, ਤੂੜੀ ਆਕੜ ਜਾਏਗੀ। ਇਹਦੇ ਤੋਂ ਬਾਅਦ ਫਿਰ ਇਹ ਜਿਹੜੀ ਆ ਇੱਥੇ ਕਹਾਣੀ ਜੀ ਬਣਾ ਕੇ ਨਾ ਪਤਲਾ ਪਤਲਾ ਗਾਰਾ ਉੱਤੇ ਸਿੱਟਤਾ ਜਾਏਗਾ। ਫਿਰ ਮਹਿਫੂਜ਼ ਹੋ ਜਾਂਦਾ ਚਾਰਾ, ਜਿੰਨੀ ਦੇਰ ਤੱਕ ਮਰਜ਼ੀ ਉਹਨੂੰ ਰੱਖ ਲਓ ਤੁਸੀਂ। ਲਓ ਜੀ, ਹੁਣ ਧੜ ਦਾ ਫਾਈਨਲ ਟੱਚ ਸ਼ੁਰੂ ਹੋ ਗਿਆ। ਜ਼ੁਲਫਕਾਰ ਸਾਹਿਬ ਗਾਰਾ ਬਣਾ ਰਹੇ ਆ, ਸ਼ਹਜ਼ਾਦ ਸਾਹਿਬ ਨੇ ਥਾਲੀ ਫੜੀ ਆ। ਇਹ ਹੁਣ ਲਪਾਈ ਕਰਨਗੇ ਤੇ ਅਸੀਂ ਦੇਖਾਂਗੇ। ਇਹ ਬਣਾ ਰਹੇ ਗਾਰਾ। ਪਹਿਲੇ ਤਾਂ ਜੀ ਗਾਰਾ ਕਹਾਣੀ ਵਾਂਗੂ ਬਣਾਉਂਦੇ ਹੁੰਦੇ ਸੀ, ਹੁਣ ਤਾਂ ਥੁੱਕ ਥਿਕੜੀ ਦੇ ਨਾਲ ਹੀ ਕੰਮ ਚੱਲ ਚੁੱਲ ਜਾਂਦਾ ਹੈ। ਤੇ ਜ਼ਿਮੀਂਦਾਰ ਦੀ ਮਜਬੂਰੀ ਹੁੰਦੀ ਆ, ਚੁੱਪ ਕਰ ਜਾਂਦਾ। ਪਹਿਲੇ ਕੰਮ ਬੜੇ ਵਧੀਆ ਹੁੰਦੇ ਸੀ। ਲਓ ਜੀ, ਸ਼ਹਜ਼ਾਦ ਸਾਹਿਬ ਨੇ ਥਾਲੀ ਫੜ ਲਈ ਹੈ ਤੇ ਉਹ ਸ਼ੁਰੂ ਹੋ ਗਏ ਗਾਰਾ ਸਿੱਟਣ। ਇਹਨੂੰ ਪਾਣੀ ਲੱਗਾ ਆ, ਮੇਰੇ ਨਾਲ ਖੋਬਾ ਮੈਂ ਤਾਂ ਨਹੀਂ ਵਿੱਚ ਆ ਸਕਦਾ। ਚਲੋ ਇੱਥੋਂ ਹੀ ਸਾਰ ਲੈਂਦੇ ਹਾਂ। ਜ਼ੁਲਫਕਾਰ ਦੀ ਥਾਲੀ ਆ ਖਾਲੇ ਤੇ ਪਈ ਹੈ। ਵਾਹ ਜੀ ਸ਼ਹਜ਼ਾਦ ਸਾਹਿਬ। ਇਹ ਕਾਸ਼ਤਕਾਰੀ ਕੋਈ ਐਡਾ ਸੌਖਾ ਕੰਮ ਨਹੀਂ ਹੈਗਾ। ਯਕਮ ਮਈ ਯੌਮੇ ਮਜ਼ਦੂਰਾਂ ਅੱਜ 2019 ਤੇ ਮਜ਼ਦੂਰਾਂ ਦੇ ਗਮ ਦੇ ਵਿੱਚ ਵੱਡੇ ਵੱਡੇ ਲੋਕ ਇਸ ਵੇਲੇ ਹਾਲਾਂ ਦੇ ਵਿੱਚ ਅੱਛੇ ਅੱਛੇ ਖਾਣੇ ਖਾ ਰਹੇ ਹੋਣੇ, ਕਾਨਫਰੰਸਾਂ ਕਰ ਰਹੇ ਹੋਣੇ। ਕਾਸ਼ਤਕਾਰ ਵਿਚਾਰਾ ਕਿੱਥੇ ਮਜ਼ਦੂਰ ਆ, ਉੱਤੋਂ ਧੁੱਪ ਪੈਣ ਡਈ ਆ, ਥੱਲੇ ਗਰਮ ਪਾਣੀ ਆ। ਤੇ ਆਹ ਦੇਖ ਲਓ, ਇਹ ਮਜ਼ਦੂਰ ਆ ਯੌਮੇ ਮਈ ਮਨਾ ਰਿਹਾ। ਚਲੋ ਠੀਕ ਆ ਸ਼ਹਜ਼ਾਦ, ਇੱਧਰ ਨੂੰ ਮੂੰਹ ਕਰਕੇ ਇੱਕ ਨਾਰਾ ਮਾਰ, ਪਾਕਿਸਤਾਨ ਜ਼ਿੰਦਾਬਾਦ। ਜਿੱਥੇ ਪਿੰਡ ਦੀਆਂ ਹੋਰ ਰੌਣਕਾਂ ਬਰਕਤਾਂ, ਬੜੀ ਆਲਾ ਜ਼ਿੰਦਗੀ ਪਿੰਡਾਂ ਵਾਲਿਆਂ ਦੀ। ਆਪਣਾ ਕੰਮਕਾਰ ਕਰਕੇ ਇਹ ਬੰਦਾ ਹੁਣ ਆਪਣੇ ਡੰਗਰਾਂ ਨੂੰ ਪਾਣੀ ਪਿਲਾਉਣ ਆਇਆ, ਨਹਿਰ ਦੇ ਵਿੱਚ ਬਿਠਾ ਦਿੱਤੇ। ਜਿਹੜਾ ਗੋਕਾ ਕਿਹਾ ਜਾਂਦਾ ਗਾਵਾਂ ਨੂੰ, ਉਹ ਪਾਣੀ ਪੀਂਦਾ, ਵਿੱਚ ਬਹਿਣਾ ਇੰਨਾ ਪਸੰਦ ਨਹੀਂ ਕਰਦਾ। ਤੇ ਮਹਿਰੂ ਕਹਿੰਦੇ ਮੱਝਾਂ ਨੂੰ।
ਇਹ ਬਹੁਤ ਖੁਸ਼ ਹੁੰਦਾ। ਇਹਨਾਂ ਨੂੰ ਬੇਸ਼ੱਕ ਸ਼ਾਮ ਤੱਕ ਇੱਥੇ ਨਾ ਕੱਢੋ, ਇਹਨਾਂ ਨੇ ਬੈਠੀਆਂ ਰਹਿਣਾ, ਗਾਲੀ ਕਰੀ ਜਾਣਾ। ਮੱਝਾਂ ਦੇ ਫਾਰਮ ਦੇ ਵਿੱਚ ਉਹਨਾਂ ਦੇ ਨਹਾਉਣ ਲਈ, ਬਹਿਣ ਲਈ ਕੋਈ ਥੋੜਾ ਸਿਸਟਮ ਹੋਣਾ ਚਾਹੀਦਾ। ਇਹ ਤਾਂ ਖੁਸ਼ਕਿਸਮਤ ਹੈ ਜਿਹੜੇ ਨਾ ਨਹਿਰ ਦੇ ਤਾਜ਼ਾ ਪਾਣੀ ਦੇ ਵਿੱਚ ਪਾਣੀ ਪੀਂਦੇ ਆ। ਔਰ ਇਹਦੇ ਪਰਲੇ ਪਾਸੇ ਮੈਂ ਦਿਖਾਣਾ, ਬੱਚੇ ਜਿਹੜੇ ਆ ਉਹ ਨਹਾ ਰਹੇ ਆ। ਕਿਆ ਜ਼ਿੰਦਗੀ ਹੈ ਇਸ ਪਿੰਡ ਦੀ ਜ਼ਿੰਦਗੀ। ਸ਼ਹਿਰਾਂ ਵਾਲਿਆਂ ਨੇ ਖਾਕ ਸੌਣ ਜੀਣਾ। ਉਹ ਜਿਹੜੇ ਸਵਿਮਿੰਗ ਪੂਲਾਂ ਦੇ ਨਹਾਉਂਦੇ, ਉਹਨਾਂ ਨੂੰ ਕੀ ਪਤਾ ਇਹਦਾ ਸਵਾਦ, ਇਹਦਾ ਮਜ਼ਾ ਹੀ ਵੱਖਰਾ। ਲਓ, ਪਾਕਿਸਤਾਨ ਜ਼ਿੰਦਾਬਾਦ। ਕਿੰਨੇ ਖੁਸ਼ ਹੋ ਰਹੇ ਆ ਬੱਚੇ। ਆਹ ਦੇਖੋ ਛਾਲਾਂ ਮਾਰਦੇ। ਆਹਾ, ਵਾਹ ਜੀ ਵਾਹ। ਜ਼ਿੰਦਗੀ ਤਾਂ ਇਹ ਜ਼ਿੰਦਗੀ ਹੈ, ਤੇ ਸ਼ਾਹਾਨਾ ਜ਼ਿੰਦਗੀ ਹੈ।